पंजाबी स्टडी पॉइंट 63 एक बार फिर थोड़ा बहुत बहुत स्वागत। मैं अमरजीत कौर एक होर वीडियो लैके थोड़े सामने पेश हैगी। तो अज की वीडियो आपां पंजाबी व्याकरण का एक होर टॉपिक डिस्कस करना हैगा, वो है नाम की परिभाषा ते किस्म। इस तो पहला आपां पढ़ चुके हैगे हां कि व्याकरण दे चार भाग मन्ने हैगे ने भाषा विज्ञानियों ने। शब्द बोध उहदा सैकेंड भाग है, पहला भाग है धुनी बोध, दूसरा है शब्द बोध, तीसरा है अर्थ बोध, तो चौथा है वाक बोध। असी धुनी बोध अते वाक बोध दे नाल संबंधित कई वीडियोज़ इस चैनल पर अपलोड कर चुके हैं, तो हुण असी शब्द बोध दे नाल संबंधित जिहड़ा है अगले टॉप विषय हैगे ने जिहड़े ओह उन्हां बारे गल करांगे। तां शब्द बोध बारे आपां गल कर चुके हैगे वैसे कि जिहड़ा शब्द की होंदे ने जिहड़े धुनिया का जिहड़ा है मिलाया जाता है, जदों धुनिया मिल के एक शब्द बनाउंदियां हैगियां, क्योंकि इकल्लियां धुनिया किसी भाषा नूं जन्म नहीं दिंदियां, तां जिहड़ा है धुनिया जुड़ के फिर शब्द बनते हैं। तो अगों शब्द रचना के कई नियम ने, कई प्रकार ने, जिवें असीं कहिंदे आ शब्द सार्थक भी हुंदे ने, निरार्थक भी हुंदे ने, शब्द मूल भी हुंदे ने, रचित भी हुंदे ने, मूल शब्द जिहड़े हुंदे ने विकारी भी हुंदे ने ते अविकारी भी हुंदे ने। ते इहदे नाल संबंधित पूरा जिहड़ा है असीं गल्लबात वीडियोज़ दे विच कर चुके हैगे, वो तुसीं जिस किसी ने वेखना होवे तो पिछलियां वीडियोज़ लभ के वेख सकते हैगे हो। तो ये प्लेलिस्ट वेखी जा सकती है, व्याकरण वाला भाग देखा जा सकता हैगा। तो इस तो अलावा अज असी गल करनी हैगी हुण शब्द बोध दे अंतर्गत ही आता है भी जिहड़ियां हैगियां प्रयोग के अनुसार शब्द दियां 8 श्रेणियां ने, ते उन्हां विचों पहली श्रेणी है नाम। 8 श्रेणी कहड़ी कहड़ियां ने? नाम, पड़नाम, किरिया, किरिया विशेषण, विशेषण, संबंधक, योजक ते विस्मयक। तो इहदे विच जिहड़ा है नाम जिहड़ी है पहली प्रयोग दे विच आउण वाली श्रेणी हैगी आ। तां हुण नाम दा की अर्थ हैगा? जिहड़ा मनुख है ਉਹ ਇੱਕ ਸਮਾਜਿਕ ਪ੍ਰਾਣੀ ਹੈ ਅਤੇ ਉਹ ਆਪਣੇ ਆਲੇ ਦੁਆਲੇ ਪਈਆਂ ਚੀਜ਼ਾਂ ਨੂੰ ਕੋਈ ਨਾ ਕੋਈ ਨਾਮ ਦਿੰਦਾ ਹੈ। ਉਦੋਂ ਹੀ ਪਤਾ ਚੱਲਦਾ ਹੈ ਇੱਕ ਚੀਜ਼ ਦੂਸਰੀ ਤੋਂ ਕਿਉਂ ਵੀ ਵੱਖਰੀ ਹੈ, ਕਿਵੇਂ ਵੱਖਰੀ ਹੈ। ਜਿਵੇਂ ਅਸੀਂ ਕਹਿੰਦੇ ਕੁਰਸੀ ਹੈਗੀ ਆ, ਕੁਰਸੀ ਸ਼ਬਦ ਬੋਲੇ ਤਾਂ ਦੇਖਿਆ ਕਿ ਉਹਦੇ ਵਿੱਚ ਜਿਹੜਾ ਹੈ ਕਿਸ ਤਰ੍ਹਾਂ ਦਾ ਰੂਪ ਹੈ, ਤਾਂ ਮੇਜ਼ ਸ਼ਬਦ ਬੋਲੇ ਤਾਂ ਹੋਰ ਤਰੀਕੇ ਦਾ ਜਿਹੜਾ ਹੈ ਭਾਵ ਸਾਡੇ ਮਨ ਦੇ ਵਿੱਚ ਆਉਂਦਾ ਹੈ। ਤਾਂ ਇਸੇ ਤਰ੍ਹਾਂ ਮਨੁੱਖ ਨੇ ਸ਼ੁਰੂ ਤੋਂ ਹੀ ਜਿਹੜਾ ਹੈ ਚੀਜ਼ਾਂ ਦੇ ਨਾਮ ਰੱਖੇ ਹੋਏ ਹੈਗੇ ਨੇ ਇੱਕ ਦੂਜੀ ਤੋਂ ਵੱਖਰੇ ਆਉਣ ਦੇ ਲਈ। ਅਤੇ ਇਹ ਜਿਹੜੇ ਨਾਮ ਨੇ ਇਹ ਸਮੇਂ ਦੇ ਬਦਲ ਦੇ ਨਾਲ ਕੁਛ ਸ਼ਬਦ ਜਿਹੜੇ ਸ਼ਬਦ ਨੇ ਉਹ ਤਾਂ ਅਲੋਪ ਹੁੰਦੇ ਜਾ ਰਹੇ ਨੇ। ਜਿਵੇਂ ਅਸੀਂ ਕਹਿੰਦੇ ਹਾਂ ਬਈ ਹੁਣ ਅਸੀਂ ਆਧੁਨਿਕ ਕੰਪਿਊਟਰ ਯੁੱਗ ਦੇ ਵਿੱਚ ਆ ਗਏ ਹੈਗੇ ਹਾਂ, ਤਾਂ ਖੇਤੀ ਦੇ ਪੁਰਾਣੇ ਸ਼ਬਦ ਜਿਵੇਂ ਹਲ, ਪੰਜਾਲੀ, ਜੂਲਾ, ਹਰਨਾਲੀ, ਹੈ ਨਾ, ਤਾਂ ਫਲੇ, ਇਸ ਤਰ੍ਹਾਂ ਦੀਆਂ ਚੀਜ਼ਾਂ, ਹਲਟ ਵਗੈਰਾ, ਇਹ ਸ਼ਬਦ ਸਾਡੇ ਵਿੱਚੋਂ ਨਿਕਲਦੇ ਜਾ ਰਹੇ ਨੇ ਸ਼ਬਦ ਕੋਸ਼ ਦੇ ਵਿੱਚ। ਅਤੇ ਨਵੇਂ ਸ਼ਬਦ ਜਿਵੇਂ ਅਸੀਂ ਮੋਬਾਈਲ, ਕੰਪਿਊਟਰ, ਏ ਸੀ, ਲੈਪਟੋਪ, ਕੀਬੋਰਡ, ਹੈ ਨਾ, ਤਾਂ ਇਸ ਤਰ੍ਹਾਂ ਦੇ ਸ਼ਬਦ ਨਵੇਂ ਸਾਡੇ ਜੀਵਨ ਦੇ ਵਿੱਚ ਸ਼ਾਮਿਲ ਹੋ ਰਹੇ ਨੇ। ਇਸੇ ਤਰ੍ਹਾਂ ਜਿਵੇਂ ਅਸੀਂ ਪੁਰਾਣੇ ਚੱਕੀ ਹੈ, ਭੜੋਲਾ ਹੈ, ਹੈ ਨਾ, ਹਾਰਾ ਹੈ, ਇਹ ਸ਼ਬਦ ਖਤਮ ਹੁੰਦੇ ਜਾ ਰਹੇ, ਨਵੇਂ ਦੀ ਥਾਂ 'ਤੇ ਆ ਰਹੇ ਨੇ। ਤਾਂ ਕਹਿਣ ਦਾ ਭਾਵ ਕੀ ਹੈ, ਜਿਹੜੇ ਅਜਿਹੇ ਸ਼ਬਦ ਨੇ, ਨਾਮ ਨੇ ਜਿਹੜੇ, ਉਹ ਅਣਗਿਣਤ ਨੇ। ਤਾਂ ਉਹ ਅਜਿਹੇ ਅਣਗਿਣਤ ਨਾਮ ਨੇ ਜਿਹੜੇ ਉਹ ਕਈ ਸ਼੍ਰੇਣੀਆਂ ਦੇ ਵਿੱਚ ਵੱਜੇ ਹੋਏ ਹੈਗੇ ਨੇ। ਤਾਂ ਪਹਿਲਾਂ ਆਪਾਂ ਗੱਲ ਕਰੀਏ ਵੀ ਨਾਮ ਕੀ ਹੁੰਦਾ ਹੈ। ਜਿਹੜਾ ਸ਼ਬਦ ਕਿਸੇ ਮਨੁੱਖ, ਵਸਤੂ, ਸਥਾਨ, ਨਾਂ ਅਤੇ ਭਾਵਾਂ ਦਾ ਬੋਧ ਕਰਾਉਂਦਾ ਹੈ ਅਸੀਂ ਉਸਨੂੰ ਨਾਮ ਕਹਿੰਦੇ ਹੈਗੇ ਹਾਂ। ਤਾਂ ਅੱਗੋਂ ਜਿਹੜਾ ਹੈ ਜਿਵੇਂ ਅਸੀਂ ਉਦਾਹਰਨ ਕਹਿ ਸਕਦੇ ਹੈਗੇ ਹਾਂ, ਜਿਵੇਂ ਅਜੀਤ, ਕਿਤਾਬ, ਖੰਨਾ, ਮਿਠਾਸ, ਕੁਰਸੀ, ਮੇਜ਼, ਕੰਪਿਊਟਰ, ਲੈਪਟੋਪ, ਅਲਮਾਰੀ, ਮਤਲਬ ਜੋ ਵੀ ਸਾਡੇ ਆਲੇ ਦੁਆਲੇ ਪਿਆ ਹੈਗਾ ਸਾਡੇ ਨਾਲ ਉਹਦੇ ਵਿੱਚ ਕੰਟੈਕਟ ਵਿੱਚ ਆਉਂਦਾ, ਉਹਦਾ ਨਾਮ ਕੀ ਹੈ? ਉਹ ਨਾਮ ਹੈ, ਠੀਕ ਹੈ। ਤਾਂ ਹੁਣ ਨਾਮ ਦੀਆਂ 5 ਕਿਸਮਾਂ ਨੇ, ਭਾਵ ਜੋ ਵੀ ਸਾਰੀਆਂ ਚੀਜ਼ਾਂ ਸਾਡੇ ਸੰਪਰਕ ਵਿੱਚ ਆਉਂਦੀਆਂ ਜਿਨ੍ਹਾਂ ਦੇ ਅਸੀਂ, ਤਾਂ ਉਹਨਾਂ ਦੀਆਂ ਅੱਗੇ ਸ਼੍ਰੇਣੀਆਂ ਹੈਗੀਆਂ ਨੇ, ਕਿੰਨੀਆਂ ਨੇ? 5। ਪਹਿਲੀ ਹੈ ਆਮ ਨਾਮ, ਦੂਸਰਾ ਹੈ ਖਾਸ ਨਾਮ, ਤੀਸਰਾ ਹੈ ਵਸਤੂਵਾਚਕ ਨਾਮ, ਚੌਥਾ ਹੈ ਇਕੱਠਵਾਚਕ ਨਾਮ ਅਤੇ ਪੰਜਵਾਂ ਹੈ ਭਾਵਵਾਚਕ ਨਾਮ। ਤਾਂ ਪਹਿਲੀ ਸ਼੍ਰੇਣੀ ਹੈ ਆਮ ਨਾਮ ਜਾਂ ਜਾਤੀਵਾਚਕ ਨਾਮ। ਇਹਦੇ ਦੋ ਨਾਮ, ਮਤਲਬ ਹਰੇਕ ਆਲਮੋਸਟ 4 ਨਾਮ ਨੇ ਜਿਹੜੇ, ਇਹਨਾਂ ਦੇ ਦੋ ਦੋ ਨਾਮ ਨੇ, ਆਪਾਂ ਯਾਦ ਰੱਖਣੇ ਨੇ, ਕਿਉਂਕਿ ਜੇ ਤੁਸੀਂ ਕਿਸੇ ਮੁਕਾਬਲੇ ਦੀ ਪ੍ਰੀਖਿਆ ਵਿੱਚ ਭਾਗ ਲਵੋਗੇ ਤਾਂ ਤੁਹਾਨੂੰ ਉੱਥੇ
एक दी थां ते दूजे नाम वालों भी पूछा जा सकता है। आपां वध तों वध जिस विषय बारे गल करते हैं उस बारे वध तों वध जानकारी हासिल करिए तां कि सानूं किसे पासे तों साडी जिहड़ी है जानकारी दे विच कमी ना होवे, सानूं हर गल दा बोध होवे। हुण अंग्रेजी विच आम नाम नूं क्या नहीं की कहिंदे आ कॉमन नाम। आम नाम जां जातिवाचक नाम की हुंदा है? ਉਹ ਸ਼ਬਦ ਜਿਹੜਾ ਕਿਸੇ ਆਮ ਵਸਤੂ ਵਿਅਕਤੀ ਦੇ ਨਾਮ ਦਾ ਬੋਧ ਕਰਾਵੇ ਅਸੀਂ ਉਸਨੂੰ ਆਮ ਨਾਮ ਕਹਿੰਦੇ ਹਾਂ, ਤਾਂ ਇਸਨੂੰ ਅਸੀਂ ਜਾਤੀਵਾਚਕ ਨਾਮ ਵੀ ਕਹਿੰਦੇ ਹਾਂ। ਭਾਵ ਉਸ ਸ਼ਬਦ ਤੋਂ ਪੂਰੀ ਜਾਤੀ ਬਾਰੇ ਬੋਧ ਹੋ ਜਾਵੇ, ਪੂਰੀ ਜਾਤੀ ਦਾ ਗਿਆਨ ਹੋ ਜਾਵੇ। ਜਿਵੇਂ ਆਪਾਂ ਅਸੀਂ ਸ਼ਬਦ ਬੋਲਦੇ ਹਾਂ ਮੁੰਡਾ, ਤਾਂ ਮੁੰਡਾ ਕਿਸੇ ਨੂੰ ਵੀ ਮੁੰਡਾ ਕਹਿ ਸਕਦੇ ਹੈਗੇ ਹਾਂ, ਕੁੜੀ ਕਿਸੇ ਨੂੰ ਵੀ ਕੁੜੀ ਕਹਿ ਸਕਦੇ ਹੈ, ਘੋੜਾ ਕਿਸੇ ਨੂੰ ਵੀ ਘੋੜਾ ਕਹਿ ਸਕਦੇ ਹਾਂ, ਕਿਸਾਨ ਕਿਸੇ ਨੂੰ ਵੀ ਕਿਸਾਨ ਕਹਿ ਸਕਦੇ ਹਾਂ। ਸੋ ਇਹ ਹੈ ਆਮ ਨਾਮ ਨੂੰ ਜਾਤੀਵਾਚਕ ਨਾਮ ਵੀ ਕਿਹਾ ਜਾਂਦਾ ਹੈ, ਭਾਵ ਉਹ ਸ਼ਬਦ ਜਿਹੜਾ ਕਿਸੇ ਪੂਰੀ ਜਾਤੀ ਲਈ ਅਤੇ ਜਾਂ ਆਮ ਵਿਅਕਤੀ ਵਸਤੂ ਦੇ ਲਈ ਵਰਤ ਜਾਵੇ ਉਸਨੂੰ ਅਸੀਂ ਆਮ ਨਾਮ ਕਹਿੰਦੇ ਹੈਗੇ ਹਾਂ। ਜਿਵੇਂ ਕੁਰਸੀ, ਕੁੜੀ, ਪਹਾੜ, ਦਰਿਆ, ਪਿੰਡ, ਸ਼ਹਿਰ, ਸਕੂਲ, ਸਿਪਾਹੀ, ਘੋੜਾ, ਬੰਦੂਕ, ਬੱਕਰੀ, ਨਦੀ, ਘੜੀ, ਮੇਜ, ਕੁਰਸੀ, ਜੋ ਵੀ ਅਸੀਂ ਬੋਲ ਸਕਦੇ ਹੈਗੇ ਹਾਂ, ਹੈ ਨਾ। ਅੱਗੇ ਹੈ ਆਹ ਸੈਂਟੈਂਸ ਨੇ ਕੁਛ ਵਾਕ ਜਿਨ੍ਹਾਂ ਦੇ ਵਿੱਚ ਅਸੀਂ ਦੇਖਣਾ ਹੈ ਵੀ ਆਮ ਨਾਮ ਕਿਹੜੇ ਨੇ। ਕਿਸਾਨ ਹਲ ਵਾਹ ਰਿਹਾ ਹੈ, ਹੁਣ ਕਿਸਾਨ ਸ਼ਬਦ ਕੀ ਹੈ ਇਹਦੇ ਵਿੱਚ? ਆਮ ਨਾਮ ਹੈ। ਅਤੇ ਅੱਗੇ ਹੈ ਇਹ ਮੋਹਨ ਦੀ ਕਿਤਾਬ ਹੈ, ਇਸ ਵਾਕ ਦੇ ਵਿੱਚ ਕਿਤਾਬ ਸ਼ਬਦ ਕੀ ਹੈ? ਆਮ ਜਾਂ ਨਾ ਜਾਤੀਵਾਚਕ ਨਾਮ ਹੈ। ਲੜਕੇ ਸਕੂਲ ਜਾਂਦੇ ਹਨ ਤਾਂ ਲੜਕੇ ਕੀ ਹੈ? ਇਹਦੇ ਵਿੱਚ ਆਮ ਜਾਂ ਜਾਤੀਵਾਚਕ ਨਾਮ ਹੈ। ਅਤੇ ਦੂਸਰੀ ਕਿਸਮ ਹੈ ਖਾਸਾ, ਅਜਿਹੇ ਸ਼ਬਦ ਜੋ ਕਿਸੇ ਖਾਸ ਵਸਤੂ, ਖਾਸ ਵਿਅਕਤੀ, ਕਿਸੇ ਖਾਸ ਸਥਾਨ, ਕਿਸੇ ਖਾਸ ਪੁਸਤਕ ਬਾਰੇ ਜਾਣਕਾਰੀ ਦੇਣ ਤਾਂ ਉਸਨੂੰ ਅਸੀਂ ਖਾਸ ਨਾਮ ਜਾਂ ਨਿੱਜਵਾਚਕ ਨਾਮ ਕਹਿੰਦੇ ਹਾਂ। ਅਤੇ ਅੰਗਰੇਜ਼ੀ ਵਿੱਚ ਇਸ ਲਈ ਸ਼ਬਦ ਹੈ ਪ੍ਰੋਪਰ ਨਾਊਨ। ਤਾਂ ਅਜਿਹੇ ਜਿਹੜੇ ਨਾਮ ਹੁੰਦੇ ਨੇ ਖਾਸ ਨਾਮ, ਉਹਨਾਂ ਦੇ ਕਦੇ ਬਹੁਵਚਨ ਨਹੀਂ ਬਣਦੇ ਹੈਗੇ। ਆਹ ਜਿਹੜਾ ਆਮ ਨਾਮ ਹੈ ਇਹਨਾਂ ਦੇ ਬਹੁਵਚਨ ਬਣ ਜਾਂਦੇ ਨੇ, ਜਿਵੇਂ ਅਸੀਂ ਕਹਿੰਦੇ ਹਾਂ ਕਿਸਾਨ ਤੋਂ ਕਿਸਾਨਾਂ, ਕਿਤਾਬ ਤੋਂ ਕਿਤਾਬਾਂ, ਲੜਕਾ ਤੋਂ ਲੜਕੇ, ਹੈ ਨਾ। ਪਰ ਜਿਹੜੇ ਖਾਸ ਨਾਮ ਨੇ ਇਹਨਾਂ ਦੇ ਬਹੁਵਚਨ ਕਦੇ ਵੀ ਨਹੀਂ ਬਣਦੇ ਹੈਗੇ ਨੇ। ਜਿਵੇਂ ਅਸੀਂ ਇਹਦੇ ਉਦਾਹਰਣ ਦੇ ਸਕਦੇ ਹਾਂ ਅਜੀਤ ਅਖਬਾਰ, ਜਵਾਹਰ ਲਾਲ ਨਹਿਰੂ, ਸ਼੍ਰੀਮਤੀ ਇੰਦਰਾ ਗਾਂਧੀ, ਜਲੰਧਰ, ਭਾਰਤ, ਅਮਰੀਕਾ, ਪੰਜਾਬ, ਜਲੰਧਰ ਆਦਿ, ਹੈ ਨਾ। ਇਹ ਸਾਰੇ ਕਿਹਨੇ ਖਾਸ ਨਾਮ ਹੈਗੇ ਨੇ, ਕਿਸੇ ਦਾ ਨਾਮ ਵੀ ਖਾਸ ਹੋ ਸਕਦਾ ਹੈ, ਹੈ ਨਾ। ਤਾਂ ਅੱਗੇ ਹੈ ਜਿਵੇਂ ਅਸੀਂ ਇਹਨਾਂ ਵਾਕਾਂ ਦੇ ਵਿੱਚ ਦੇਖੀਏ, ਕੋਹੇਨੂਰ ਕੀਮਤੀ ਹੀਰਾ ਹੈ। ਹੁਣ ਕੋਹੇਨੂਰ ਇੱਕ ਹੀਰੇ ਦਾ ਨਾਮ ਹੈ ਅਤੇ ਅਸੀਂ ਹਰੇਕ ਹੀਰੇ ਨੂੰ ਕੋਹੇਨੂਰ ਨਹੀਂ ਕਹਿ ਸਕਦੇ, ਤਾਂ ਕੋਹੇਨੂਰ ਕੀ ਹੈ? ਖਾਸ ਨਾਮ ਹੈ। ਕਲਪਨਾ ਚਾਵਲਾ ਨੂੰ ਅਰਸ਼ਾਂ ਦੀ ਧੀ ਕਿਹਾ ਜਾਂਦਾ ਸੀ। ਹੁਣ ਕਲਪਨਾ ਚਾਵਲਾ ਇੱਕ ਵਿਸ਼ੇਸ਼ ਨਾਮ ਹੈਗਾ, ਤਾਂ ਇਹ ਇੱਕ ਖਾਸ ਨਾਮ ਹੈ। ਅਸੀਂ ਸ਼੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕੀਤੇ, ਹੁਣ ਸ਼੍ਰੀ ਹਰਿਮੰਦਰ ਸਾਹਿਬ ਵੀ ਖਾਸ ਨਾਮ ਹੈਗਾ। ਅਤੇ ਅਸੀਂ ਜਲੰਧਰ ਗਏ, ਜਲੰਧਰ ਵੀ ਇੱਕ ਖਾਸ ਨਾਮ ਹੈ। ਤਾਂ ਉਹ ਅੰਬਾਲੇ ਰਹਿੰਦਾ ਹੈ, ਅੰਬਾਲਾ ਵੀ ਖਾਸ ਨਾਮ ਹੈ। ਉਹ ਰਮੇਸ਼ ਦਾ ਦੋਸਤ ਹੈ, ਰਮੇਸ਼ ਸ਼ਬਦ ਵੀ ਇੱਥੇ ਖਾਸ ਨਾਮ ਹੈ। ਤਾਂ ਤੀਸਰਾ ਜਿਹੜਾ ਹੈ ਨਾਮ ਹੁੰਦਾ ਹੈ ਵਸਤੂਵਾਚਕ ਨਾਮ, ਅਤੇ ਇਸਨੂੰ ਪਦਾਰਥਵਾਚਕ ਨਾਮ ਵੀ ਕਹਿੰਦੇ ਹਾਂ। ਅਤੇ ਅੰਗਰੇਜ਼ੀ ਵਿੱਚ ਮਟੀਰੀਅਲ ਨਾਊਨ ਕਿਹਾ ਜਾਂਦਾ ਹੈ, ਮਟੀਰੀਅਲ ਸਥਾਪਨ ਕਹਿੰਦੇ ਹਾਂ ਨਾ। ਤਾਂ ਇਸ ਤਰ੍ਹਾਂ ਜਿਹੜਾ ਅਸੀਂ ਵਸਤੂਵਾਚਕ ਨਾਮ ਕੀ ਹੁੰਦਾ ਹੈ? ਹੁਣ ਜਿਹੜੇ ਆ ਉੱਪਰ ਵਾਲੇ ਨਾਮ, ਜਿਹੜੇ ਆਹ ਨਾਮ ਸੀ ਆਮ ਨਾਮ, ਉਹ ਖਾਸ ਨਾਮ ਦੀ ਗੱਲ ਵੱਖਰੀ ਹੈਗੀ ਆ, ਤਾਂ ਆਮ ਨਾਮ ਹੈਗੇ ਨੇ। ਹੁਣ ਇਹਨਾਂ ਦੀ ਅਸੀਂ ਗਿਣਤੀ ਕਰ ਸਕਦੇ ਹਾਂ, ਕਿਸਾਨ ਇੱਕ ਹੈ, ਦੋ ਹੈ, ਤਿੰਨ ਹੈ, ਕਿਤਾਬ ਇੱਕ ਹੋ ਸਕਦੀ ਹੈ, ਦੋ ਹੋ ਸਕਦੀ ਹੈ, ਤਿੰਨ ਹੋ ਸਕਦੀ, ਗਿਣਤੀ ਕਰ ਸਕਦੇ ਹਾਂ। ਪਰ ਸਾਡੇ ਆਲੇ ਦੁਆਲੇ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਦੀ ਅਸੀਂ ਗਿਣਤੀ ਨਹੀਂ ਕਰ ਸਕਦੇ, ਸਿਰਫ ਅਸੀਂ ਉਹਨੂੰ ਮਿਣ ਸਕਦੇ ਹਾਂ ਜਾਂ ਅਸੀਂ ਉਹਨੂੰ ਨਾਪ ਸਕਦੇ ਹਾਂ ਜਾਂ ਅਸੀਂ ਮਾਪ ਸਕਦੇ ਹਾਂ, ਠੀਕ ਹੈ। ਜਿਵੇਂ ਮਤਲਬ ਕਹਿਣ ਦਾ ਭਾਵ ਕੀ ਹੈ, ਉਹ ਗਿਣਤੀ ਉਹਨਾਂ ਦੀ ਇਕਾਈ ਨਹੀਂ ਹੁੰਦੀ ਹੈ, ਉਹਨਾਂ ਦੀ ਇਕਾਈ ਕੀ ਹੁੰਦੀ ਹੈ? ਮਿਣਨਾ, ਨਾਪਣਾ, ਤੋਲਣਾ, ਤਰਲ ਪਦਾਰਥ ਆਮ ਤੌਰ 'ਤੇ ਜਿਹੜੇ ਹੈਗੇ ਨੇ ਇਸ ਸ਼੍ਰੇਣੀ ਵਿੱਚ ਆਉਂਦੇ ਨੇ। ਜਿਵੇਂ ਅਸੀਂ ਕਹਿੰਦੇ ਹੈਗੇ ਹਾਂ ਸ਼ਹਿਦ, ਰੇਤ, ਪਾਣੀ, ਦੁੱਧ, ਘਿਓ, ਲੋਹਾ, ਸੋਨਾ, ਚਾਂਦੀ, ਕੱਪੜਾ, ਇਹ ਚੀਜ਼ਾਂ ਹੈਗੀਆਂ ਜਿਹੜੀਆਂ ਸਾਰੀਆਂ ਇਹ ਵਸਤੂਵਾਚਕ ਨਾਵਾਂ ਦੇ ਵਿੱਚ ਆਉਂਦੀਆਂ ਹੈਗੀਆਂ ਨੇ। ਹੁਣ ਆਪਾਂ ਦੇਖਦੇ ਹਾਂ ਵਾਕਾਂ ਦੇ ਵਿੱਚ, ਅੱਜ ਕੱਲ੍ਹ ਸੋਨਾ ਮਹਿੰਗਾ ਹੋ ਰਿਹਾ ਹੈ, ਸੋਨਾ ਧਾਤ ਹੈ, ਅਤੇ ਤੋਲਿਆਂ ਦੇ ਵਿੱਚ ਉਹ ਮਾਪੀ ਜਾਂਦੀ ਹੈਗੀ ਹੈ, ਗਿਣਤੀ 'ਚ ਨਹੀਂ ਮਾਪੀ ਜਾਂਦੀ ਹੈਗੀ। ਅੱਗੇ ਹੈ ਦੁੱਧ, ਘਿਓ ਅਤੇ ਤੇਲ ਦੀਆਂ ਕੀਮਤਾਂ ਵੱਧ ਰਹੀਆਂ ਹਨ। ਦੁੱਧ, ਘਿਓ ਅਤੇ ਤੇਲ ਇਹ ਕੀ ਨੇ? ਦੁੱਧ ਅਸੀਂ ਕਹਿੰਦੇ 4 ਲੀਟਰ, 5 ਲੀਟਰ, ਘਿਓ ਵੀ ਅਸੀਂ ਕਹਿੰਦੇ 1.5 ਕਿਲੋ, ਤਾਂ ਜਿਹੜਾ ਹੈ ਤੇਲ ਵੀ ਅਸੀਂ ਕਹਿੰਦੇ 1.5 ਲੀਟਰ, ਹੈ ਨਾ।
ਤਾਂ ਕਹਿਣ ਦਾ ਭਾਵ ਕੀ ਹੈ ਇਹ ਜਿਹੜੇ ਤੇਲ ਦੁੱਧ ਤੇ ਘਿਓ ਇਹ ਕਿਨੇ ਪਦਾਰਥਵਾਚਕ ਜਾਂ ਵਸਤੂਵਾਚਕ ਨਾਮ ਦੀ ਸ਼੍ਰੇਣੀ ਚ ਆਉਂਦੇ ਹਨ। ਇਸ ਡਿਪੂ ਤੇ ਕੱਪੜਾ ਕਣਕ ਅਤੇ ਚੌਲ ਮਿਲ ਰਹੇ ਹਨ। ਹੁਣ ਕਣਕ ਅਤੇ ਚੌਲ ਅਸੀਂ ਕੀ ਕਹਿੰਦੇ ਕਿਲੋ ਕੁਇੰਟਲ ਗ੍ਰਾਮ ਹੈ ਨਾ ਇਹ ਹੋ ਸਕਦਾ ਹੈਗਾ ਤਾਂ ਤੋਲਿਆ ਜਾ ਸਕਦਾ। ਤੇ ਕੱਪੜਾ ਕੀ ਹੈ ਕੱਪੜੇ ਨੂੰ ਅਸੀਂ ਮੀਟਰਾਂ ਦੇ ਵਿੱਚ ਨਾਪਦੇ ਹੈਗੇ ਵੀ ਇੰਨੇ ਮੀਟਰ ਕੱਪੜਾ। ਤਾਂ ਇਹ ਵੀ ਜਿਹੜੇ ਨਾਮ ਨੇ ਕਿਨੇ ਵਸਤੂਵਾਚਕ ਜਾਂ ਪਦਾਰਥਵਾਚਕ ਨਾਮ ਹੈਗੇ ਨੇ ਕੱਪੜਾ ਕਣਕ ਅਤੇ ਚੌਲ। ਹੁਣ ਚੌਥੀ ਕਿਸਮ ਹੈ ਸਾਡੇ ਕੋਲ ਇਕੱਠਵਾਚਕ ਜਾਂ ਸਮੂਹਵਾਚਕ ਨਾਮ। ਹੁਣ ਇਹ ਜਿਹੜੇ ਸਾਰੇ ਸ਼ਬਦ ਹੈਗੇ ਨੇ ਇਹ ਇਕੱਲੀ ਇਕੱਲੀ ਚੀਜ਼ ਲਈ ਵਰਤੇ ਜਾ ਸਕਣ। ਜਿਵੇਂ ਕਿਸਾਨ ਹੈ ਇੱਕ ਕਿਸਾਨ ਲਈ ਅਸੀਂ ਕਿਸਾਨ ਸ਼ਬਦ ਵਰਤ ਲਿਆ, ਕਿਤਾਬ ਇੱਕ ਚੀਜ਼ ਨੂੰ ਕਿਤਾਬ ਕਹਿ ਲਿਆ, ਅਤੇ ਲੜਕਾ ਇੱਕ ਲੜਕੇ ਨੂੰ ਵੀ ਲੜਕਾ ਕਹਿ ਸਕਦੇ ਹਾਂ, ਬਹੁਤੇ ਨੂੰ ਲੜਕੇ ਕਹਿ ਸਕਦੇ, ਬਹੁਵਚਨ ਬਣਾ ਲੈਂਦੇ। ਪਰ ਕੁਝ ਨਾ ਸ਼ਬਦ ਅਜਿਹੇ ਹੁੰਦੇ ਨੇ, ਕੁਝ ਨਾਮ ਅਜਿਹੇ ਹੁੰਦੇ ਨੇ ਜਿਹੜੇ ਸਿਰਫ ਇੱਕ ਸਮੂਹ ਲਈ ਵਰਤੇ ਜਾ ਸਕਦੇ ਨੇ, ਇੱਕ ਵਿਅਕਤੀ ਲਈ ਨਹੀਂ ਵਰਤੇ ਜਾ ਸਕਦੇ। ਤਾਂ ਅਜਿਹੇ ਸ਼ਬਦ ਜਿਹੜੇ ਇੱਕ ਇਕੱਠ ਜਾਂ ਸਮੂਹ ਦੇ ਨਾਮ ਨੂੰ ਪ੍ਰਗਟ ਕਰਦੇ ਹੈਗੇ ਨੇ ਉਸ ਨੂੰ ਅਸੀਂ ਇਕੱਠਵਾਚਕ ਜਾਂ ਸਮੂਹਵਾਚਕ ਨਾਮ ਕਹਿੰਦੇ ਹੈਗੇ। ਨਾਮ ਦੀ ਇਹ ਚੌਥੀ ਕਿਸਮ ਹੈ ਅਤੇ ਅੰਗਰੇਜ਼ੀ ਦੇ ਵਿੱਚ ਇਸਨੂੰ ਕੋਲੈਕਟਿਵ ਨਾਊਨ ਕਿਹਾ ਜਾਂਦਾ ਹੈਗਾ। ਜਿਵੇਂ ਸੁਸਾਇਟੀ, ਉਹਦੇ ਵਿੱਚ ਕਈ ਬੰਦੇ ਹੋਣ ਤਾਂ ਸੁਸਾਇਟੀ ਬਣਦੀ ਆ। ਟੀਮ ਮੈਚ ਖੇਡਦੇ ਹੈਗੇ ਨੇ ਤਾਂ ਉਹਦੇ ਵਿੱਚ ਇੱਕ ਖਿਡਾਰੀ ਨਹੀਂ ਖੇਡਦਾ, ਕਈ ਖਿਡਾਰੀ ਖੇਡਦੇ ਨੇ ਤਾਂ ਟੀਮ ਤਾਂ ਬਣਦੀ ਹੈਗੀ ਆ। ਇਸੇ ਤਰ੍ਹਾਂ ਇੱਜੜ, ਭੇਡਾਂ ਬੱਕਰੀਆਂ ਨੇ ਬਹੁਤ ਸਾਰੀਆਂ ਤਾਂ ਉਹਨੂੰ ਇੱਜੜ ਕਿਹਾ ਜਾਂਦਾ ਹੈਗਾ। ਤਾਂ ਮੇਲਾ, ਮੇਲੇ ਦੇ ਵਿੱਚ ਬਹੁਤ ਸਾਰੇ ਲੋਕ ਹੁੰਦੇ ਨੇ ਤਾਂ ਹੀ ਅਸੀਂ ਉਸਨੂੰ ਮੇਲਾ ਕਹਿ ਸਕਦੇ ਹੈਗੇ ਹਾਂ। ਅਤੇ ਜਥਾ, ਜਥਾ ਵੀ ਤਿੰਨ ਚਾਰ ਬੰਦਿਆਂ ਦਾ, ਜਿਵੇਂ ਫਰਜ਼ ਕਰੋ ਕੋਈ ਸ਼੍ਰੀ ਜਥਾ ਹੈ, ਕੀਰਤਨੀ ਜਥਾ ਹੈ, ਉਹਦੇ ਵਿੱਚ ਵੀ ਪੰਜ ਚਾਰ ਪੰਜ ਜਿਹੜੇ ਹੈਗੇ ਨੇ ਮੈਂਬਰ ਹੁੰਦੇ ਹੈਗੇ ਨੇ। ਅੱਗੇ ਹੈ ਸਭਾ, ਸਭਾ ਵੀ ਇਹਦੇ ਵਿੱਚ ਵੀ ਕਾਫੀ ਬੰਦੇ ਹੁੰਦੇ ਨੇ। ਅੱਗੇ ਹੈ ਜਲੂਸ, ਜਲੂਸ ਜਦੋਂ ਕੱਢਿਆ ਜਾਂਦਾ ਹੈਗਾ ਤਾਂ ਬਹੁਤ ਲੋਕ ਹੁੰਦੇ ਨੇ ਉਹਦੇ ਵਿੱਚ। ਡਾਰ, ਪੰਛੀ ਜਦੋਂ ਇਕੱਠੇ ਉੱਡਦੇ ਹੈਗੇ ਨੇ ਤਾਂ ਉਹਨੂੰ ਡਾਰ ਕਹਿ ਦਿੰਦੇ ਹਾਂ। ਇਸੇ ਤਰ੍ਹਾਂ ਤ੍ਰਿੰਜਣ, ਜਿੱਥੇ ਬੈਠ ਕੇ ਕੁੜੀਆਂ ਚਰਖਾ ਕੱਤਦੀਆਂ ਨੇ, ਸਿੱਧਾ ਕੱਢਦੀਆਂ ਨੇ, ਕਈ ਕਾਫੀ ਗਿਣਤੀ 'ਚ ਹੁੰਦੀਆਂ ਨੇ ਤਾਂ ਉਹਨੂੰ ਅਸੀਂ ਤ੍ਰਿੰਜਣ ਕਹਿੰਦੇ, ਇਕੱਲੀ ਕੁੜੀ ਨੂੰ ਤ੍ਰਿੰਜਣ ਨਹੀਂ ਕਹਿੰਦੇ ਹੈਗੇ। ਤਾਂ ਕੀ ਹੈ ਇਕੱਠਵਾਚਕ ਨਾਮ ਕਿਹੜੇ ਹੁੰਦੇ ਨੇ ਜਿਹੜੇ ਕਿ ਇਕੱਠ ਜਾਂ ਸਮੂਹ ਬਾਰੇ ਦੱਸਦੇ ਹੈਗੇ ਨੇ, ਤਾਂ ਉਹਨਾਂ ਦੇ ਨਾਂ ਨੂੰ ਅਸੀਂ ਇਕੱਠਵਾਚਕ ਨਾਮ ਕਹਿੰਦੇ ਹੈਗੇ ਹਾਂ। ਹੁਣ ਅਸੀਂ ਇਹਦੇ ਵਿੱਚ ਵਾਕਾਂ ਦੇ ਵਿੱਚ ਲੱਭਣਾ, ਫੌਜ ਹਮੇਸ਼ਾ ਅਨੁਸ਼ਾਸਨ ਵਿੱਚ ਰਹਿੰਦੀ ਹੈ। ਹੁਣ ਫੌਜ ਹੈ, ਫੌਜ ਵਿੱਚ ਇੱਕ ਸੈਨਿਕ ਨਹੀਂ ਹੁੰਦਾ, ਤਾਂ ਉਹਦੇ ਵਿੱਚ ਕਈ ਕਾਫੀ ਸੈਨਿਕ ਹੁੰਦੇ ਨੇ। ਤਾਂ ਕੀ ਹੈ ਫੌਜ ਕੀ ਹੈ ਇਕੱਠਵਾਚਕ ਜਾਂ ਸਮੂਹਵਾਚਕ ਨਾਮ ਹੈ। ਇਸ ਜਮਾਤ ਵਿੱਚ 15 ਵਿਦਿਆਰਥੀ ਨੇ। ਹੁਣ ਜਮਾਤ ਕੀ ਹੈ, ਸ਼੍ਰੇਣੀ ਕੀ ਹੈਗੀ ਆ, ਜਿਹਦੇ ਵਿੱਚ ਟੀਚਰ ਹੈ, ਵਿਦਿਆਰਥੀ ਹੈਗੇ ਨੇ। ਇੱਕ ਵਿਦਿਆਰਥੀ ਨੂੰ ਆਪਾਂ ਸ਼੍ਰੇਣੀ ਜਾਂ ਜਮਾਤ ਨਹੀਂ ਕਹਿ ਸਕਦੇ। ਤਾਂ ਜਮਾਤ ਕੀ ਹੈ ਇਕੱਠਵਾਚਕ ਨਾਮ ਹੈ। ਮੱਝਾਂ ਅਤੇ ਗਊਆਂ ਦਾ ਵੱਗ ਜਾ ਰਿਹਾ, ਵੱਗ ਵੀ ਜਿਹੜਾ ਹੈ ਇਕੱਠਵਾਚਕ ਨਾਮ ਹੈਗਾ। ਪੰਛੀ ਡਾਰ ਵਿੱਚ ਉੱਡ ਰਹੇ ਨੇ, ਡਾਰ ਵੀ ਇਕੱਠਵਾਚਕ ਨਾਮ ਹੈ। ਅਗਲਾ ਜਿਹੜਾ ਪੰਜਵਾਂ ਨਾਮ ਹੈ ਉਹ ਹੈ ਭਾਵਵਾਚਕ ਨਾਮ, ਤਾਂ ਇਸਨੂੰ ਅੰਗਰੇਜ਼ੀ ਦੇ ਵਿੱਚ ਐਬਸਟ੍ਰੈਕਟ ਨਾਊਨ ਕਹਿੰਦੇ ਹੈਗੇ। ਹੁਣ ਆਹ ਸਾਰੇ ਜਿੰਨੇ ਵੀ ਨਾਮ ਆਪਾਂ ਦੇਖੇ ਨੇ, ਪੜ੍ਹੇ ਨੇ ਪਹਿਲਾਂ, ਹੁਣ ਸਭ, ਚਾਹੇ ਉਹ ਆਮ ਨਾਮ ਹੈ, ਚਾਹੇ ਖਾਸ ਨਾਮ ਹੈ, ਚਾਹੇ ਵਸਤੂਵਾਚਕ ਨਾਮ ਹੈ, ਚਾਹੇ ਇਕੱਠਵਾਚਕ ਨਾਮ, ਤਾਂ ਉਹਨਾਂ ਜਿਹੜੇ ਜਿਹੜੇ ਨਾਮ ਹੈਗੇ ਵਾਲੀ ਚੀਜ਼ਾਂ ਨੇ ਉਹਨਾਂ ਨੂੰ ਅਸੀਂ ਦੇਖ ਸਕਦੇ ਹਾਂ ਜਾਂ ਛੋ ਸਕਦੇ ਹਾਂ। ਪਰ ਕੁਝ ਸ਼ਬਦ ਜਾਂ ਕੁਝ ਚੀਜ਼ਾਂ ਅਜਿਹੀਆਂ ਹੁੰਦੀਆਂ ਨੇ ਪਰ ਅਸੀਂ ਨਾ ਉਹਨਾਂ ਨੂੰ ਛੋ ਸਕਦੇ ਹਾਂ, ਨਾ ਉਹਨਾਂ ਨੂੰ ਵੇਖ ਸਕਦੇ ਹਾਂ, ਸਿਰਫ ਮਹਿਸੂਸ ਕਰ ਸਕਦੇ ਹੈਗੇ ਹਾਂ। ਅਜਿਹੇ ਜਿਹੜੇ ਨਾਮ ਹੁੰਦੇ ਨੇ, ਅਜਿਹੀਆਂ ਚੀਜ਼ਾਂ ਦੇ ਨਾਮ ਨੇ ਜਿਹੜੇ, ਉਹਨਾਂ ਨੂੰ ਫਿਰ ਭਾਵਵਾਚਕ ਨਾਮ ਕਹਿ ਦਿੱਤਾ ਜਾਂਦਾ ਹੈ। ਜਿਵੇਂ ਸੱਚ, ਝੂਠ, ਹੁਣ ਆਪਾਂ ਸੱਚ ਝੂਠ ਕਹਿੰਦੇ ਹਾਂ ਵੀ ਸੱਚ ਬੋਲਦਾ ਹੈ, ਝੂਠ ਬੋਲਦਾ, ਦੇਖਿਆ ਤਾਂ ਨਹੀਂ ਕਿਸੇ ਨੇ, ਸਿਰਫ ਸੁਣ ਕੇ ਸਮਝ ਸਕਦੇ ਹਾਂ ਵੀ ਸੱਚ ਬੋਲ ਰਿਹਾ ਕਿ ਝੂਠ ਬੋਲ ਰਿਹਾ। ਖੁਸ਼ੀ ਹੈ, ਚਿਹਰੇ ਤੋਂ ਪ੍ਰਗਟ ਹੁੰਦੀ ਹੈ ਜਾਂ ਉਹਦੇ ਭਾਵਨਾਵਾਂ ਤੋਂ ਪ੍ਰਗਟ ਹੁੰਦੀ ਹੈ, ਕੋਈ ਦੇਖਣ ਵਾਲੀ ਚੀਜ਼ ਨਹੀਂ। ਗਮੀ, ਮਿਠਾਸ, ਕੁੜੱਤਣ ਹੈ, ਅਮੀਰੀ ਹੈ, ਗਰੀਬੀ ਹੈ, ਇਮਾਨਦਾਰੀ ਹੈ, ਬੇਈਮਾਨੀ ਹੈ, ਨੇਕੀ ਹੈ, ਬਦੀ ਹੈ, ਮਤਲਬ ਸਾਰੇ ਜਿਹੜੇ ਸ਼ਬਦ ਨੇ ਕਿਨੇ ਉਹ ਭਾਵਵਾਚਕ ਨਾਮ ਹੈਗੇ ਨੇ। ਤਾਂ ਹੁਣ ਅਸੀਂ ਵਾਕ ਦੇ ਵਿੱਚ ਕਿਵੇਂ, ਸੱਚ ਹਮੇਸ਼ਾ ਕੌੜਾ ਹੁੰਦਾ ਹਨ, ਸੱਚ ਸ਼ਬਦ ਕੀ ਹੈ ਭਾਵਵਾਚਕ ਨਾਮ ਹੈ। ਸੁੱਖ ਅਤੇ ਦੁੱਖ ਜ਼ਿੰਦਗੀ ਦਾ ਹਿੱਸਾ ਹਨ, ਸੁੱਖ ਅਤੇ ਦੁੱਖ ਮਹਿਸੂਸ ਕਰਨ ਵਾਲੀ ਗੱਲ ਹੈ, ਤਾਂ ਇਹ ਕਿਨੇ ਭਾਵਵਾਚਕ ਨਾਮ ਹਨ। ਇਮਾਨਦਾਰੀ ਚੰਗੀ ਨੀਤੀ ਹੈ, ਇਸ ਵਾਕ ਦੇ ਵਿੱਚ ਇਮਾਨਦਾਰੀ ਸ਼ਬਦ ਕੀ ਹੈ ਭਾਵਵਾਚਕ ਨਾਮ ਹੈ। ਤਾਂ ਇਹ ਆਪਾਂ ਨੇ ਪੂਰਾ ਜਿਹੜਾ ਹੈ ਪੰਜੇ ਨਾਮ ਤਰ੍ਹਾਂ ਦੀਆਂ ਨਾਵਾਂ ਦਾ ਜਿਹੜਾ ਹੈ ਵਿਸ਼ਲੇਸ਼ਣ ਤਾਂ ਕਰ ਲਿਆ, ਆਪਾਂ ਥੋੜ੍ਹੀ ਜਿਹੀ ਦੁਹਰਾਈ ਕਰਦੇ ਹੈਗੇ ਹਾਂ ਵੀ ਕੀ ਸਾਨੂੰ ਯਾਦ ਹੋ ਗਿਆ ਵੀ ਇਹ ਕਿਹੜਾ ਨਾਮ ਹੈ। ਹੁਣ ਉਹ ਪੁੱਛਦਾ ਆ ਵੀ ਉਦਾਸ ਸ਼ਬਦ ਕਿਹੜੀ ਸ਼੍ਰੇਣੀ ਦਾ ਨਾਮ ਹੈ। ਉਦਾਸ ਸ਼ਬਦ ਕੀ ਹੈ, ਨਾ ਤਾਂ ਗਿਣਿਆ ਜਾ ਸਕਦਾ, ਨਾ ਮਿਣਿਆ ਜਾ ਸਕਦਾ, ਨਾ ਭੁੱਲਿਆ ਜਾ ਸਕਦਾ, ਤਾਂ ਕੀ ਹੈ ਉਦਾਸ ਸ਼ਬਦ ਕੀ ਹੈ ਭਾਵਵਾਚਕ ਨਾਮ। ਅੱਗੇ ਹੈ ਚੰਡੀਗੜ੍ਹ, ਗੰਗਾ, ਸ਼੍ਰੀ ਗੁਰੂ ਨਾਨਕ ਦੇਵ ਜੀ, ਹੁਣ ਇਹ ਕਿਨੇ ਖਾਸ ਨਾਮ ਹੈਗੇ ਨੇ। ਸੋਨਾ ਗਿਣਿਆ ਨਹੀਂ ਜਾ ਸਕਦਾ,
मतलब उन्होंने तोलियां च देख सकते हैं। ताकि है वस्तुवाचक नाम है, तिरंजन कुड़ियां का इकट्ठ होंदा है ताकि है इकट्ठवाचक नाम है। पिंड शहर आम नाम है, किसी भी पिंड से पिंड कर सकते हैं, किसी शहर को शहर कर सकते हैं। ता अध्यापक भी आम नाम है। होमे मन की भावना है, ताकि ये भाववाचक नाम है। मिठा ये भी भाववाचक नाम है। अगे है फल आम नाम हैगा। सोसाइटी समूह नूं प्रगट करती है, इसलिए की है इकट्ठवाचक नाम है। हरजीत खास नाम है। भीड़ इकट्ठवाचक जां समूहवाचक नाम है। लड़के आम नाम हैगा। पेन पेंसिल किताब दाल सब्जी ये भी आम नाम हैगे ने। रेत क्योंकि गिनी नहीं जा सकती, मिनी जा सकती है, तो यह की है पदार्थवाचक जां जिहड़ा है वस्तुवाचक नाम हैगा। तेल भी जिहड़ा है पदार्थवाचक जां वस्तुवाचक नाम है। ईमानदारी भाववाचक नाम है। अलमारी आम नाम है। कपड़े समान भी आम नाम है। गर्मी अते प्यास की हैगे ने भाववाचक नाम हैगे ने। इस तो अलावा आप थोड़ी जी होर दोहराई कर लीए। जिहड़े शब्द किसी मनुख वस्तु जां स्थान दे नाम दा बोध करवाउंदे ने उहनूं की कहिंदे आ नाम। नाम किन्ने प्रकार दे हुंदे ने? पंज प्रकार दे। जिहड़े शब्द खास चीज़ां लई वरते जांदे हन उहनां नूं की कहिंदे आ खास नाम। जिहड़े शब्द गिणन योग वस्तुआं दे समूह जां इकट्ठ लई वरते जांदे ने उह किहड़े हुंदे ने? इकट्ठवाचक। जिहड़े शब्द तोलियां जां मिणियां जाण वाली चीज़ां लई वरते जांदे ने उहनां दे नाम की हुंदे ने? वस्तुवाचक नाम। जिहड़ी चीज़ां ना वेखियां जा सकण, ना फड़ियां जा सकण, केवल महसूस कीतियां जा सकण उहनां नूं की कहिंदे आ? भाववाचक नाम। खास नाम चुनने ने आपां दसणे ने कुछ, हरिमंदर साहिब, ताज महल। वस्तुवाचक नाम दुध, तेल, पानी। इकट्ठवाचक दसो टीम, जत्था, जमात। आम जां जातिवाचक नाम दसो विद्यार्थी। भाववाचक नाम लभो गर्मी, खुशी अते बुढ़ापा। हुण अगे जिहड़े शब्द हैगे ने उह आपां देखे हैगे ने कि जिहड़े हुंदे ने शब्द श्रेणियां किहड़ियां हैगियां ने उह आपां होर देखदे हैगे आ कुछ, तां कि आपणा चंगी तरहां इह विशा पक्का याद हो जाए। अध्यापक पढ़ा रहा है, अध्यापक की है आम नाम हैगा। ते जिहड़ा है होमे असीं कहांगे उह की हैगा? भाववाचक नाम हैगा। ईमानदारी भी भाववाचक नाम हैगा। ते गुरु नानक देव जी खास नाम हैगा। ते समान आम नाम है। प्यास भाववाचक नाम है। कपड़े की है वस्तुवाचक जां पदार्थवाचक नाम हैगा। तो इस तरह असीं जिहड़ा है यह विशा चंगी तरह दोहरा भी लिया है, पढ़ भी लिया है। उम्मीद करती हैगी हाँ कि तुहानू यह वीडियो पसंद आई होगी। जेकर तुहानू यह वीडियो पसंद आई तो इसनू लाइक अते कमेंट जरूर करो। तो जेकर चाहते हो गए कि तुहाडे दूजे साथी भी इस तो कुछ फायदा ला लैन तो इसनू वध तो वध शेयर करो। तो जेकर ये वीडियोज़ तुहानू किसी भी तरह लाभ पहुँचाउंदियां ने तां पंजाबी मां बोली नूं समर्पित इस चैनल नूं सबसक्राइब भी जरूर करना। फिर मिलांगे किसी होर वधिया वीडियो दे नाल। तद तक दे लई बहुत बहुत धन्यवाद।